ਪੰਜਾਬੀ ਯੂਨੀਵਰਸਿਟੀ ਪਟਿਆਲਾ ਵੱਲੋਂ ਆਪ ਸਭ ਦਾ ਸਵਾਗਤ ਬੇਨਤੀ ਹੈ ਸੁਰਜੀਤ ਪਾਤਰ ਜੀ ਨੂੰ, ਡਾਕਟਰ ਮਨਮੋਹਨ ਜੀ ਨੂੰ, ਸਰਦਾਰ ਜੈਪ ਸਿੰਘ ਚੱਠਾ ਜੀ ਨੂੰ, ਸਾਡੇ ਮੁਖੀ ਜਸਵਿੰਦਰ ਸਿੰਘ ਸੈਣੀ ਜੀ ਨੂੰ ਕਿ ਉਹ ਸਟੇਜ ਉੱਤੇ ਸੀਟਾਂ ਗ੍ਰਹਿਣ ਕਰਨ। ਯੂਨੀਵਰਸਿਟੀ ਦਾ ਜਿਸ ਤਰ੍ਹਾਂ ਹਰ ਫੰਕਸ਼ਨ ਅਸੀਂ ਯੂਨੀਵਰਸਿਟੀ ਤੋਂ ਨਹੀਂ ਨਾਲ ਸ਼ੁਰੂ ਕਰਦੇ ਹਾਂ, ਇਸ ਕਰਕੇ ਆਪ ਸਭ ਨੂੰ ਬੇਨਤੀ ਹੈ ਕਿ ਆਪੋ ਆਪਣੀਆਂ ਸੀਟਾਂ ਦੇ ਪਾਸ ਕਰੇ ਵਜੋਂ ਯੂਨੀਵਰਸਿਟੀ ਤੋਂ ਨਹੀਂ ਦੇ ਲਏ। ਹੁਣ ਮੈਂ ਪੰਜਾਬੀ ਵਿਭਾਗ ਦੇ ਮੁਖੀ ਪ੍ਰੋਫੈਸਰ ਡਾਕਟਰ ਜਸਵਿੰਦਰ ਸਿੰਘ ਸੈਣੀ ਜੀ ਨੂੰ ਬੇਨਤੀ ਕਰਦਾ ਕਿ ਉਹ ਰਸਮੀ ਤੌਰ 'ਤੇ ਆਏ ਹੋਏ ਮਹਿਮਾਨਾਂ ਦਾ, ਵਿਦਿਆਰਥੀਆਂ ਦਾ ਅਤੇ ਅਧਿਆਪਕਾਂ ਦਾ ਸਵਾਗਤ ਕਰਨ। ਮਾਨਯੋਗ ਵਾਈਸ ਚਾਂਸਲਰ ਸਾਹਿਬ, ਬੀ ਐਸ ਕੁਮਨ ਜੀ, ਚੱਟਾ ਸਾਹਿਬ, ਅਮਰਜੀਤ ਗਰੇਵਾਲ ਜੀ, ਸੁਰਜੀਤ ਪਾਤਰ ਜੀ, ਡਾਕਟਰ ਮਨਮੋਹਨ ਜੀ, ਰਜਿੰਦਰਪਾਲ ਜੀ ਅਤੇ ਮੇਰੇ ਡਿਪਾਰਟਮੈਂਟ ਦੇ ਅਧਿਆਪਕ ਸਾਥੀਓ, ਬਾਹਰੋਂ ਆਏ
अध्यापक साड़ी डिपार्टमेंट तो बिना जिहड़े अध्यापक आए हैं डॉक्टर वालिया बैठे हुए हैं, जगी साहब बैठे हुए हैं, कृपाल कजाक जी बैठे हुए हैं, जी एंड तो डॉक्टर गुरमीत आए हैं, मेरे विभाग के सारे टीचर साहबान विद्यार्थी दोस्तों। अज का जोड़ा यह सैमीनार है, तुम्हें पता है भाषा तो सभ्याचार की बन संबंधता पर है, तो समकाली परिपेक्ष के आप जी बन संबंधता उसमें आप देखना है। ज़्यादा गल तो डॉक्टर रजिंद्रपाल गाड़ करेंगे, मैं सिर्फ यदा जो मूल मूल फोकस है वो दसना चाहना तुम। जो इस सैमीनार में डिजाइन किया जा रहा है तो उस वे साढ़े मन च की गलत वो तुम जरूर डिस्कस करना चाहते। भाषा कहते हैं वीक हो तो बदल जाती, वीक होते बदल जाती, इसी तरह कल्चर बदल जाता, तो ये बदलने के कई कारण होंगे ने, पोलिटिकल कारण होंगे ने, स्थानक कारण होंगे ने, कितने दरिया आ गया दरमियान, कितने जंगल आ गया है, कितने कोई कोई समुद्र आ गया इवन, तो राजनीतिक कारण जिदा हम भारत और पाकिस्तान के दरमियान दोनों पंजाब वंडे गए, जर्मनी दोनों बख बख हो गए सन, तो यो कुछ कारण होंगे ने जो भाषा और कल्चर की डायवर्सिटी जन्म देंगे ने। तो असी इन्हों निशानदेही करना चाहते हैं, तो इन्हों का अध्ययन करना चाहते हैं। इतने एक गल होर भी करनी बनती है, वो है कि कई बार असं एक कल्चर कल्चर एक भाषा उपभाषा के दरमियान एक लीक पा लें कि एको भाई स्टैंडर्ड लैंग्वेज है, बाकी कोई छोटिया होम लैंग्वेज ने। इस चीज़ को असी कढ़ना चाहते हैं, साड़ी जिहड़ी गलत धारणा बनी हुई है इस चीज़ को मिटाना चाहते हैं। कोई भी भाषा बड़ी छोटी नहीं होंगी, कोई कल्चर बड़ा छोटा नहीं होंगे, एक बड़े कंपोजिट कल्चर का हिस्सा होंगे, बड़ी भाषा का हिस्सा होंगे। एक होर गल, मात भाषा किसी की कोई मात भाषा हर एक बच्चे की जी है उसकी डायलैक्ट ही होंगी है, वह भाषा ही होंगी है। एक गलत धारणा है कि मात भाषा कोई स्टैंडर्ड लैंग्वेज कोई मतलब खास खिते की भाषा होंगी है। एक होर डिबेट है स्टैंडर्ड लैंग्वेज तो अपने डायलैक्ट के दरमियान, तो स्टैंडर्ड लैंग्वेज बड़ा फॉल्स जहा बोगस जहा कॉन्सैप्ट है, सारिया डायलैक्ट मिलकर एक एक बड़ा खिता बनता तो उसकी बड़ी भाषा बनती है। तो मात भाषा के नाल नाल गल मैनू वैष्णव साहब बैठे ने काफ़ी लंबे समय तो मेरे जहन च आई है, आप इस बारे गलबात भी की, कोशिश भी की। साडा अपना ही इत्थे स्कूल है, उस स्कूल दे विच पंजाबी कंपलसरी तो बिना पढ़ाई नहीं जाती। जो कोई बच्चा कहे कि किसी सबजैक्ट दे विच उसने पंजाबी मीडियम से करना है, सैंस हो चाहे मैथ हो, उसकी इजाजत नहीं दी जाती। कभी कोई बहाना लाया जाता, कभी कोई बहाना लाया जाता। तो स्वागती शब्दों के नाल नाल ये मैं कुछ अपनिया गल्लां ते अपना फोकस साडे सैमीनार दा की है वो दसना चाहना जी तुहानू। आने दिनों मैं लगता कि इन्होंने चीज़ों पर आप विचार करा गंभीरता में विचार करा, ताड़ा सारे का बहुत बहुत स्वागत है। थैंक यू मेहरबानी। मैं थोड़े नाल पहला इस कॉन्फ्रेंस की थोड़ी जी सैमीनार की थोड़ी जी रूपरेखा रखनी चाहना है। ये जड़ा वरा हैगा ये असी श्री गुरु नानक देव जी के 550वें प्रकाश वरे नूं समर्पित किया होया। जदों असी गुरु नानक देव जी की बाणी पढ़ते हाँ तो असी देखते हाँ कि उस विच पंजाबी भाषा ही नहीं दूसरिया उपभाषावां दे शब्द भी बहुत वड्डी मात्रा दे विच मिलते हैं, इत्थों तक कि उन्हां दे उपभाषा दे नहीं सगों जिहड़े तदभव रूप आ वह भी बहुत ज़्यादा मिलते हैं। तो स्वामी दयानंद नाल एक विवाद भी इस गल करके ही सिख पैरोकार पैदा होया सीगा कि गुरु नानक देव जी ने वक्रो वक्रे किस्म के शब्द क्यों वरते ने, खास करके जोड़े उपभाषाई रंगण के ने जा तत्सम की बजाय तदपवि रूप ने। यह जोड़ा साल हैगा यूनैसको वालों इंडिजीनियस भाषावान समर्पित हैगा, तो इंडिजीनियस शब्द है जोड़ा अंग्रेजी का शब्द है, तो जिद कि मूल लैटन च है कि जोड़ा अंदरों होवे देसी स्वदेशी जथानक, तो यह स्थानक भाषावान यूनैसको वालों भी यह साल मनाया जा रहा है। पंजाबी डिपार्टमेंट ये समझता हैगा कि जोड़ा साडा पंजाबी का खिता हैगा वो पंजाब का जोड़ा खिता बहुत लम्मा चौड़ा खिता हैगा, वो सिंध दरिया तो लैके जमुना के दरिया म्यान का जिन्ना भी इलाका हैगा वो सारा पंजाब हैगा। उस पंजाब दे विच
ਜਿਹੜੀ ਪੰਜਾਬੀ ਭਾਸ਼ਾ ਬੋਲੀ ਜਾਂਦੀ ਹੈ, ਪਰ ਉਸ ਪੰਜਾਬੀ ਭਾਸ਼ਾ ਦੀਆਂ ਬਹੁਤ ਸਾਰੀਆਂ ਉਪ ਭਾਸ਼ਾਵਾਂ ਨੇ। ਜੇ ਇੱਕ ਪਾਸੇ ਸਰਮੌਰੀ ਆ ਅਤੇ ਇੱਕ ਪਾਸੇ ਬਾਗੜੀ ਆ, ਇੱਕ ਪਾਸੇ ਬਾਂਗਰੂ ਆ, ਇੱਕ ਪਾਸੇ ਮਲਵਈ ਆ, ਤਾਂ ਇੱਕ ਪਾਸੇ ਦੁਆਬੀ ਆ, ਦੁਆਬੀ ਆ, ਇੱਕ ਪਾਸੇ ਪੁਆਧੀ ਆ, ਤਾਂ ਇੱਕ ਪਾਸੇ ਮਾਝੀ ਆ, ਅਤੇ ਮਾਝੀ ਦੇ ਨਾਲ ਹੀ ਬਾਕੀ ਉਹਦੇ ਪੋਠੋਹਾਰੀ ਆ। ਉੱਪਰਲੇ ਪਾਸੇ ਅਸੀਂ ਚਲੇ ਜਾਈਏ ਤਾਂ ਚੰਬਿਆਲੀ ਆ, ਮੰਡਿਆਲੀ ਆ, ਚੰਬਿਆਲੀ ਅਤੇ ਮੰਡਿਆਲੀ ਦੇ ਨਾਲ ਹੀ ਬਾਕੀ ਕਾਂਗੜੇ ਦੀ ਹੈਗੀ ਆ, ਡੋਬਰੀ ਹੈਗੀ, ਫਿਰ ਉੱਪਰ ਪੁੰਛੀ ਆ, ਮੁਜ਼ੱਫਰਾਬਾਦੀ ਆ। ਜੇ ਅਸੀਂ ਉੱਪਰ ਹੋਰ ਚਲੇ ਜਾਈਏ ਤਾਂ ਅਵਾਨਕਾਰੀ ਆ, ਘੇਬੀ ਆ, ਪਿੰਡੀ ਦੇ ਇਲਾਕੇ ਦੀ ਬੋਲੀ ਹੈ। ਦੂਸਰੇ ਪਾਸੇ ਜੇ ਅਸੀਂ ਚਲੇ ਜਾਈਏ ਤਾਂ ਮੁਲਤਾਨੀ ਆ, ਬਹਾਵਲਪੁਰੀ ਆ, ਝਾਂਗੀ ਆ। ਇਹ ਇੰਨੀਆਂ ਜਿਹੜੀਆਂ ਸ਼ਾਸ਼ਵੀ ਆ, ਇੰਨੀਆਂ ਜਿਹੜੀਆਂ ਪੰਜਾਬੀ ਦੀਆਂ ਉਪ ਭਾਸ਼ਾਵਾਂ ਨੇ। ਗ੍ਰਿਆਸਨ ਨੇ ਪਤਾ ਨਹੀਂ ਕਿਸ ਢੰਗ ਨਾਲ ਪੰਜਾਬੀ ਦੀ ਵੰਡ ਕਰਦਿਆਂ ਉਹਨੇ ਪੰਜਾਬੀ ਨੂੰ ਦੋ ਭਾਗਾਂ 'ਚ ਕਿਸੇ ਵੇਲੇ ਵੰਡਤਾ ਕਿ ਇੱਕ ਲਹਿੰਦੀ ਆ, ਉਹਨੇ ਆਪਣੇ ਇੱਕ ਸਿਧਾਂਤ ਦੇ ਆਧਾਰ 'ਤੇ ਉਹਨਾਂ ਦੇ ਮੂਲ ਅੱਡ ਅੱਡ ਥਾਵਾਂ 'ਤੇ ਪਾ ਦਿੱਤੇ। ਉਹਦਾ ਇੱਕ ਆਪਣਾ ਸਿਧਾਂਤ ਸੀਗਾ ਜੋ ਕਿ ਸਹੀ ਨਹੀਂ ਬਾਅਦ ਦੇ ਵਿੱਚ ਸਾਬਤ ਹੋਇਆ, ਭਾਵਾਂ ਉਹਦਾ ਬਾਕੀ ਜਿਹੜਾ ਲਿੰਗਿਸਟਿਕ ਸਰਵੇ ਆਫ ਇੰਡੀਆ ਉਹਨੂੰ ਸਾਰੇ ਮਾਨਤਾ ਦਿੰਦੇ ਆ, ਪਰ ਇਹ ਉਹਦਾ ਸਿਧਾਂਤ ਬਹੁਤਾ ਠੀਕ ਨਹੀਂ ਸੀਗਾ। ਤਾਂ ਪੰਜਾਬੀ ਦੀਆਂ ਬਹੁਤ ਸਾਰੀਆਂ ਉਪ ਭਾਸ਼ਾਵਾਂ ਹੈਗੀਆਂ। ਅਸਲ ਦੇ ਵਿੱਚ ਇਹ ਕਿ ਉਪ ਭਾਸ਼ਾਵਾਂ ਦੇ ਇੱਕ ਜਦੋਂ ਆਧੁਨਿਕੀਕਰਨ ਹੁੰਦਾ ਤਾਂ ਆਧੁਨਿਕੀਕਰਨ ਦੇ ਨਾਲ ਬਹੁਤ ਜ਼ਿਆਦਾ ਇਸ ਗੱਲ 'ਤੇ ਜ਼ੋਰ ਦਿੱਤਾ ਜਾਂਦਾ ਹੈ ਕਿ ਇੱਕੋ ਭਾਸ਼ਾ ਸਟੈਂਡਰਡਾਈਜੇਸ਼ਨ ਦੀ ਜਿਹੜੀ ਲੋੜ ਪੈਂਦੀ ਹੈਗੀ ਹੈ ਜਦੋਂ ਛਾਪਾਖਾਨਾ ਆਉਂਦਾ ਹੈਗਾ। ਉਹਦੇ ਨਾਲ ਕੀ ਹੈ ਕਿ ਸਥਾਨਕ ਬੋਲੀਆਂ ਮਰਨੀਆਂ ਸ਼ੁਰੂ ਹੋ ਜਾਂਦੀਆਂ ਜਾਂ ਸਥਾਨਕ ਬੋਲੀਆਂ ਨੂੰ ਦੂਜਾ ਦਰਜਾ ਮਿਲਣਾ ਸ਼ੁਰੂ ਹੋ ਜਾਂਦਾ ਹੈ। ਇਹ ਬਹੁਤ ਇੱਕ ਵੱਡੀ ਸਮੱਸਿਆ ਹੈਗੀ ਹੈ ਜਿਹੜੀ ਕਿ ਹੁਣ ਗਲੋਬਲ ਜਿਹੜਾ ਕਾਰਪੋਰੇਟੀ ਜਗਤ ਆ ਉਹਨੇ ਮੰਨ ਕੇ ਇੱਕ ਸੰਸਾਰ ਦੇ ਵਿੱਚ ਇੱਕ ਭਾਸ਼ਾ ਦਾ ਇੱਕ ਤਰ੍ਹਾਂ ਦਾ ਮਾਡਲ ਲੈ ਆਉਂਦਾ ਜਿਹਦੇ ਨਾਲ ਸਥਾਨਕ ਭਾਸ਼ਾਵਾਂ ਦਾ ਦਮਨ ਹੋ ਰਿਹਾ ਅਤੇ ਸਥਾਨਕ ਭਾਸ਼ਾਵਾਂ ਅੱਗੋਂ ਉਪ ਭਾਸ਼ਾਵਾਂ ਦਾ ਵੱਡੀ ਪੱਧਰ 'ਤੇ ਦਮਨ ਕਰ ਰਹੀਆਂ ਹੈਗੀਆਂ। ਪਰ ਉਹਨਾਂ ਭਾਸ਼ਾਵਾਂ ਨੂੰ ਜਿਹੜੇ ਬੋਲਣ ਵਾਲੇ ਹੁੰਦੇ ਆ ਨਾਲ ਦੀ ਨਾਲ ਹੀ ਉਹਨਾਂ ਦਾ ਵੀ ਦਮਨ ਹੋ ਜਾਂਦਾ। ਉਹਨਾਂ ਨੂੰ ਹਾਸ਼ੀਏ 'ਤੇ ਧੱਕਿਆ ਜਾਂਦਾ ਕਿ ਜਿਹੜੇ ਲੋਕ ਸਥਾਨਕ ਭਾਸ਼ਾਵਾਂ ਬੋਲਦੇ ਆ, ਜਿਹੜੇ ਲੋਕ ਉਪ ਭਾਸ਼ਾਈ ਰੰਗਣ ਦੇ ਆ। ਸਾਡੇ ਡਿਪਾਰਟਮੈਂਟ ਦੇ ਵਿੱਚ ਬਹੁਤ ਸਾਰੇ ਜਿਹੜੇ ਇੱਥੋਂ ਦੇ ਵਿਦਿਆਰਥੀ ਹੈਗੇ ਆ ਉਹ ਉਹਨਾਂ ਦੀ ਜਿਹੜੀ ਮਾਤ ਭਾਸ਼ਾ ਹੈਗੀ ਉਹ ਪੁਆਧੀ ਹੈਗੀ ਆ, ਪਰ ਕਿਉਂਕਿ ਉਹ ਜਦੋਂ ਦੂਜੇ ਬੱਚਿਆਂ ਨਾਲ ਘੁਲਦੇ ਮਿਲਦੇ ਆ ਅਤੇ ਉਦੋਂ ਉਹ ਆਪਦੀ ਭਾਸ਼ਾ ਬੋਲਦੇ ਆ ਤਾਂ ਉਹਨਾਂ ਨੂੰ ਹੇਚ ਦੀ ਨਜ਼ਰ ਨਾਲ ਜਾਂ ਊਚ ਨੀਚ ਦੀ ਨਜ਼ਰ ਨਾਲ ਵੇਖਿਆ ਜਾਂਦਾ। ਅਸੀਂ ਚਾਹੁੰਦੇ ਹਾਂ ਕਿ ਇਹਦੇ ਨਾਲ ਉਹਨਾਂ ਦੇ ਵਿਚਾਰਾਂ ਦਾ, ਉਹਨਾਂ ਦੀ ਭਾਸ਼ਾ ਦਾ ਦਮਨ ਹੁੰਦਾ ਹੈ ਕਿ ਜੇ ਉਹ ਮਾ ਕੇ ਜਿਹਨੂੰ ਬਾਲ ਕਹਿੰਦੇ ਅੰਗਰੇਜ਼ੀ ਵਾਲੇ, ਜੇ ਉਹਨੂੰ ਮਾ ਕੇ ਉਹ ਫਿੰਡ ਕਹਿ ਦਿੰਦੇ ਆ ਤਾਂ ਇਹ ਕੋਈ ਹਾਸੇ ਵਾਲੀ ਗੱਲ ਨਹੀਂ, ਪਰ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਉਹਨੂੰ ਗੇਂਦ ਕਹਿੰਦੇ ਆ ਅਤੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਉਹਨੂੰ ਖਿੱਦੋ ਕਹਿੰਦੇ ਆ। ਪਰ ਇੱਕ ਦੂਜੇ ਦਾ ਜਦੋਂ ਮਖੌਲ ਡਾਇਆ ਜਾਂਦਾ, ਇੱਕ ਦੂਜੇ ਨੂੰ ਜਦੋਂ ਉੱਚੇ ਨੀਵੇਂ ਦੇ ਵਿੱਚ ਰੱਖਿਆ ਜਾਂਦਾ ਤਾਂ ਉਹਦੇ ਨਾਲ ਵਿਅਕਤੀ ਅੰਦਰ ਗੁੰਝਲਾਂ ਪੈਦਾ ਹੁੰਦੀਆਂ, ਇਸ ਨੂੰ ਅਸੀਂ ਦੂਰ ਕਰਨਾ ਚਾਹੁੰਦੇ ਹਾਂ। ਦੂਸਰੇ ਪਾਸੇ ਕਿ ਜਿਹੜੇ ਤਾਕਤਵਰ ਲੋਕਾਂ ਦੀ ਇੱਕ ਆਪਣੀ ਭਾਸ਼ਾ ਹੁੰਦੀ ਹੈ, ਉਹ ਤਾਕਤਵਰ ਜਿਹੜੇ ਲੋਕ ਹੈਗੇ ਆ, ਹਾਕਮ ਲੋਕ ਜਿਹੜੇ ਹੈਗੇ ਆ, ਉਹ ਆਪਣੀ ਭਾਸ਼ਾ ਸਿੱਖਣ ਵਾਲਿਆਂ ਨੂੰ ਇਨਾਮ ਦਿੰਦੇ ਆ ਅਤੇ ਜਿਹੜੇ ਉਹਨਾਂ ਦੀ ਭਾਸ਼ਾ ਨਹੀਂ ਸਿੱਖਦੇ ਉਹਨਾਂ ਨੂੰ ਉਹ ਸਜ਼ਾ ਦਾ ਪ੍ਰਬੰਧ ਕਰਦੇ ਆ। ਇੱਕ ਤਰ੍ਹਾਂ ਦਾ ਇਹ ਕਿ ਜਿਹੜੇ ਅੱਜ ਦੇ ਦੇਸ਼ ਨੇ ਉਹ ਆਈਲੈਟਸ ਵਗੈਰਾ ਆਪਣੇ ਦੇਸ਼ ਵਿੱਚ ਵੜਨ ਹੀ ਨਹੀਂ ਦਿੰਦੇ, ਪਹਿਲਾਂ ਉਹਨਾਂ ਨੂੰ ਹੀ ਇਨਾਮ ਦਿੰਦੇ ਆ ਵੀਜ਼ੇ ਦਾ, ਉਹਨਾਂ ਨੂੰ ਹੀ ਰੈਜੀਡੈਂਸੀ ਦਿੰਦੇ ਆ ਕਿ ਜਿਹੜੇ ਉਹਨਾਂ ਦੀ ਭਾਸ਼ਾ ਸਿੱਖਣ। ਇੱਕ ਤਰ੍ਹਾਂ ਨਾਲ ਇਹ ਹਥਿਆਰ ਬਣਾ ਲਿਆ ਜਾਂਦਾ ਜਿਹਦੇ ਨਾਲ ਹੀਣ ਭਾਵਨਾ ਪੈਦਾ ਕੀਤੀ ਜਾਂਦੀ ਹੈ ਅਤੇ ਜਮਾਤੀ ਪਾੜਾ ਪੈਦਾ ਕੀਤਾ ਜਾਂਦਾ। ਇਸ ਨੂੰ ਅਸੀਂ ਦੂਰ ਕਰਨਾ ਚਾਹੁੰਦੇ ਹਾਂ ਕਿ ਇਸ ਦੇ ਆਧਾਰ 'ਤੇ ਇਹ ਵੰਡ ਨਾ ਹੋਵੇ। ਭਾਸ਼ਾ ਦੇ ਵਿੱਚ ਅਤੇ ਉਪ ਭਾਸ਼ਾ ਦੇ ਵਿੱਚ ਬਹੁਤ ਜ਼ਿਆਦਾ ਇਹ ਇੱਕ ਡਿਬੇਟ ਦਾ ਕੁਸ਼ਚਨ ਹੈ ਕਿ ਅਸਲ 'ਚ ਭਾਸ਼ਾ ਕੀ ਹੈ ਅਤੇ ਉਪ ਭਾਸ਼ਾ ਕੀ ਹੈ। ਮਾਤ ਭਾਸ਼ਾ ਜਿਹੜੀ ਉਹ ਹਮੇਸ਼ਾ ਉਪ ਭਾਸ਼ਾ ਹੀ ਹੁੰਦੀ ਹੈਗੀ ਆ, ਪਰ ਜਿਹੜੀ ਭਾਸ਼ਾ ਅਤੇ ਉਪ ਭਾਸ਼ਾ ਦਾ ਜਿਹੜਾ ਨਿਖੇੜਾ ਮੋਟੇ ਤੌਰ 'ਤੇ ਜਿਹੜੇ ਭਾਸ਼ਾ ਵਿਗਿਆਨੀ ਉਹ ਇਹ ਮੰਨ ਲੈਂਦੇ ਆ ਕਿ ਜਦੋਂ ਕੋਈ ਵਿਅਕਤੀ ਇੱਕ ਦੂਸਰੇ ਨਾਲ ਗੱਲਾਂ ਕਰ ਸਕਣ ਬਗੈਰ ਕਿਸੇ ਅਨੁਵਾਦਕ ਜਾਂ ਕਿਸੇ ਟਰਾਂਸਲੇਟਰ ਦੇ ਤਾਂ ਉਹ ਇੱਕੋ ਭਾਸ਼ਾ ਹੈਗੀ। ਜਦੋਂ ਸਮਝਣ ਦੇ ਵਿੱਚ ਅਖਿਆਈ ਹੋਵੇ, ਕੋਈ ਤੀਜੀ ਚੀਜ਼ ਦੀ ਲੋੜ ਪਵੇ ਤਾਂ ਉਹਨੂੰ ਅਸੀਂ ਉਪ ਭਾਸ਼ਾ ਕਹਿੰਦੇ ਹਾਂ। ਉਸ ਢੰਗ ਨਾਲ ਜਿਹੜੀ ਪੰਜਾਬੀ ਆ ਉਹ ਕਾਫੀ ਹੱਦ ਤੱਕ ਹਿੰਦੀ ਅਤੇ ਉਰਦੂ ਦੇ ਨਾਲ ਵੀ ਮਿਲਦੀ ਆ, ਅਤੇ ਮੈਂ ਤਾਂ ਕਈ ਵਾਰੀ ਹਾਸੇ ਨਾਲ ਇਹ ਵੀ ਕਹਿੰਦਾ ਹੁੰਦਾ ਕਿ ਪੰਜਾਬੀ ਇੱਕ ਭਾਸ਼ਾ ਹੈ, ਹਿੰਦੀ ਅਤੇ ਉਰਦੂ ਹੈ ਜਿਹੜੀਆਂ ਉਹਦੀਆਂ ਦੋ ਡਾਇਲੈਕਟਸ ਨੇ। ਕਿਉਂਕਿ ਹਿੰਦੀ ਵੀ ਇੱਕ ਨਹੀਂ ਗੀ, ਉਹਦੇ ਵਿੱਚ ਵੀ ਭੋਜਪੁਰੀ ਵੱਖਰੀ ਆ, ਰਾਜਸਥਾਨੀ ਵੱਖਰੀ ਆ, ਉਹਦੇ ਵਿੱਚ ਵੀ ਬਹੁਤ ਉਹਦੀਆਂ ਵੇਰੀਏਸ਼ਨਸ ਹੈਗੀਆਂ। ਇੱਕ ਸਮੱਸਿਆ ਇਹ ਆਉਂਦੀ ਆ ਕਿ ਸਿਰਫ ਇੰਨੀ ਗੱਲ ਹੀ ਨਹੀਂ, ਜਿਹੜੇ ਮੈਂ ਕਿ ਸਾਡੇ ਕਬੀਲੇ ਨੇ ਉਹ ਚਾਹੇ ਮਰਾਸੀ ਕਬੀਲਾ ਹੋਵੇ, ਚਾਹੇ ਬਾਜੀਗਰ ਹੋਣ, ਚਾਹੇ ਬੌਰੀਏ ਹੋਣ, ਚਾਹੇ ਗੁੱਜਰ ਕਬੀਲੇ ਹੋਣ, ਉਹਨਾਂ ਦੀ ਵੀ ਇੱਕ ਆਪਣੀਆਂ ਭਾਸ਼ਾ ਨੇ। ਇੱਕ ਤਾਂ ਉਹ ਭਾਸ਼ਾ ਹੈਗੀ ਆ ਕਿ ਜਿਹੜੀ ਭਾਸ਼ਾ ਕੋਡ ਭਾਸ਼ਾ ਜਾਂ ਚੋਰ ਭਾਸ਼ਾ ਆਖੀ ਜਾਂਦੀ ਹੈ,
ਜਿਹੜੀ ਭਾਸ਼ਾ ਉਹ ਆਪਣੇ ਦੇ ਵਿੱਚ ਵਰਤੋਂ ਕਰਦੇ ਆ, ਖਾਸ ਕਰਕੇ ਉਹ ਕੰਮਾਂ ਦੀ ਜਿਹੜੇ ਕੰਮਾਂ ਦੀ ਉਹ ਮੂਲ ਸਮਾਜ ਤੋਂ ਚੋਰੀ ਰੱਖਣੀ ਚਾਹੁੰਦੇ ਆ। ਪਰ ਉਸ ਭਾਸ਼ਾ ਦੇ ਨਾਲ ਨਾਲ ਇੱਕ ਭਾਸ਼ਾ ਇੱਕ ਅਜਿਹੀ ਵੀ ਭਾਸ਼ਾ ਹੈ ਕਿ ਜਿਹੜੀ ਭਾਸ਼ਾ ਹੁੰਦੀ ਤਾਂ ਪੰਜਾਬੀ ਹੈਗੀ ਆ, ਪਰ ਉਹਦਾ ਉਚਾਰਨ ਢੰਗ, ਉਹਦੇ ਕੁਛ ਸ਼ਬਦ, ਉਹਦੀ ਕੁਛ ਜਿਹੜੀ ਵਿਆਕਰਨ ਆ ਵੱਖਰੀ ਹੈਗੀ ਆ, ਅਸੀਂ ਉਸ ਨੂੰ ਵੀ ਜਾਣਨਾ ਚਾਹੁੰਦੇ ਹਾਂ। ਇੱਕ ਇਹ ਕਿ ਜਿਹੜਾ ਭਾਸ਼ਾ ਦਾ ਮਸਲਾ ਹੈਗਾ, ਪਿਛਲੇ ਕੁਛ ਸਮੇਂ ਤੋਂ ਇਹ ਕੇਂਦਰੀ ਨੁਕਤਾ ਗ੍ਰਹਿਣ ਕਰ ਚੁੱਕਿਆ ਹੈਗਾ। ਪਾਤਰ ਸਾਹਿਬ ਦੀ ਇੱਕ ਬਹੁਤ ਖੂਬਸੂਰਤ ਨਜ਼ਮ ਹੈਗੀ ਹੈ ਕਿ ਮਰ ਰਹੀ ਹੈ ਮੇਰੀ ਭਾਸ਼ਾ, ਸ਼ਬਦ ਸ਼ਬਦ ਮਰ ਰਹੀ ਹੈ ਮੇਰੀ ਭਾਸ਼ਾ, ਵਾਕ ਵਾਕ ਧੰਮੀ ਵੇਲਾ ਪੋਹ ਫਟਾਲਾ, ਸ਼ਾਹ ਵੇਲਾ ਲੋਢਾ ਵੇਲਾ, ਦੀਵਾ ਵੱਟੀ ਖਾਓ ਪੀਆ ਕੌੜਾ ਸੋਤਾ, ਢਲਦੀਆਂ ਖਿੱਤੀਆਂ ਪੈਰ ਬਿੰਦ ਪਾਲ ਛਿਣ, ਨਿਮਖ ਵਿਚਾਰੇ ਮਾਰੇ ਗਏ ਇਕੱਲੇ ਟਾਈਮ ਹੱਥੋਂ ਸਾਰੇ। ਤਾਂ ਇੱਕ ਤਰ੍ਹਾਂ ਨਾਲ ਉਹਨਾਂ ਨੇ ਟਾਈਮ ਦੇ ਸਮੇਂ ਦੇ ਲਈ ਵੱਖ ਵੱਖ ਜਿੰਨੇ ਸ਼ਬਦ ਪੰਜਾਬੀ ਭਾਸ਼ਾ ਦੇ ਵਿੱਚ ਵਰਤੇ ਜਾਂਦੇ ਆ ਉਹਨਾਂ ਵਿੱਚੋਂ ਕੁਛ ਦਾ ਨਮੂਨਾ ਦਿੱਤਾ ਕਿ ਇੰਨੇ ਸਾਡੇ ਕੋਲ ਸ਼ਬਦ ਸੀਗੇ। ਅਸਲ ਦੇ ਵਿੱਚ ਜਦੋਂ ਕੋਈ ਭਾਸ਼ਾ ਮਰਦੀ ਆ ਤਾਂ ਉਸ ਭਾਸ਼ਾ ਦੇ ਨਾਲ ਹੀ ਉਸਦਾ ਉਪਭਾਸ਼ਾ ਦੇ ਮਰਨ ਨਾਲ ਉਹਦਾ ਲੋਕ ਸਾਹਿਤ ਵੀ ਮਰ ਜਾਂਦਾ, ਲੋਕ ਧਾਰਾ ਵੀ ਮਰ ਜਾਂਦੀ ਆ, ਉਹਦਾ ਸੱਭਿਆਚਾਰਕ ਪਰੰਪਰਾ ਵੀ ਮਰ ਜਾਂਦੀ ਹੈ ਜੋ ਉਸ ਸੱਭਿਆਚਾਰਕ ਭਾਈਚਾਰੇ ਨੂੰ ਪਛਾਣ ਅਤੇ ਗੌਰਵ ਦਿੰਦੀ ਹੈ। ਇਹਦੇ ਅੰਦਰ ਜਦੋਂ ਵਿਰਾਸਤ ਖਤਮ ਹੋ ਜਾਂਦੀ ਹੈ ਅਤੇ ਉਹਦੇ ਅੰਦਰ ਇੱਕ ਤਰ੍ਹਾਂ ਦੀ ਹੀਣ ਭਾਵਨਾ ਪੈਦਾ ਹੋ ਜਾਂਦੀ ਹੈ। ਇਸ ਹੀਣ ਭਾਵਨਾ ਨੂੰ ਦੂਰ ਕਰਨ ਦੇ ਲਈ ਹੀ ਮੁੱਖ ਤੌਰ 'ਤੇ ਇਹ ਸੈਮੀਨਾਰ ਦਾ ਆਯੋਜਨ ਕੀਤਾ ਗਿਆ। ਇਸ ਸੈਮੀਨਾਰ ਦਾ ਵਿੱਚ ਬਹੁਤ ਸਾਰੀਆਂ ਗੱਲਾਂ ਕਿ ਜਿਹੜੀਆਂ ਅਸੀਂ ਕਰਨੀਆਂ ਚਾਹੁੰਦੇ ਹਾਂ। ਇਸ ਤੋਂ ਤੁਰੰਤ ਬਾਅਦ ਜਿਹੜਾ ਸੈਸ਼ਨ ਹੋਣਾ ਉਹ ਉਪਭਾਸ਼ਾਈ ਵਿਸ਼ੇਸ਼ਤਾਈਆਂ ਦਾ ਹੈਗਾ। ਸਾਡੇ ਕੋਲ ਕੁਛ ਕੋਸ਼ ਬਣੇ ਹੋਏ ਆ ਕਿ ਪੋਠੋਹਾਰੀ ਦਾ ਵੱਖਰਾ ਕੋਸ਼ ਬਣਿਆ ਹੋਇਆ, ਸਾਡੇ ਕੋਲ ਮੁਲਤਾਨੀ ਦਾ ਕੋਸ਼ ਬਣਿਆ ਹੋਇਆ ਅਤੇ ਸਾਡੇ ਕੋਲ ਮਲਵਈ ਦਾ ਕੋਸ਼ ਬਣਿਆ ਹੋਇਆ। ਪਰ ਬਹੁਤ ਸਾਰੀਆਂ ਭਾਸ਼ਾਵਾਂ ਦੇ ਹਜੇ ਕੋਸ਼ ਬਣਾਉਣ ਦੀ ਜ਼ਰੂਰਤ ਹੈਗੀ ਹੈ ਕਿ ਉਹਨਾਂ ਦੇ ਸ਼ਬਦਾਵਲੀ ਨੂੰ ਇਕੱਠੀ ਕਰਨ ਦੀ ਜ਼ਰੂਰਤ ਹੈ। ਕਿਸੇ ਵੇਲੇ ਤਾਂ ਬਹੁਤ ਔਖਾ ਕੰਮ ਸੀ, ਅੱਜ ਕੱਲ੍ਹ ਡਿਜੀਟਲ ਯੁੱਗ ਵਿੱਚ ਇਹ ਉੱਡਾ ਔਖਾ ਕੰਮ ਨਹੀਂ ਹੈਗਾ। ਅਸੀਂ ਇੱਕੋ ਕੋਸ਼ ਦੇ ਵਿੱਚ ਸਾਰੇ ਸ਼ਬਦ ਇਕੱਠੇ ਕਰ ਸਕਦੇ ਹਾਂ, ਸਿਰਫ ਬ੍ਰੈਕਟਾਂ ਵਿੱਚ ਇਹ ਦੱਸ ਸਕਦੇ ਹਾਂ ਕਿ ਕਿਹੜੀ ਉਪਭਾਸ਼ਾ ਦਾ ਸ਼ਬਦ ਹੈਗਾ। ਇਸੇ ਤਰ੍ਹਾਂ ਉਹਦੀਆਂ ਵਿਆਕਰਨ ਦੀਆਂ ਜਿਹੜੀਆਂ ਹੈਗੀਆਂ ਵੱਖਰਤਾਵਾਂ, ਅਸੀਂ ਉਹਨੂੰ ਵੀ ਜਾਣਨਾ ਚਾਹੁੰਦੇ ਹਾਂ ਕਿ ਵਿਆਕਰਨ ਦੀਆਂ ਕੀ ਕੀ ਵੱਖਰਤਾਵਾਂ ਹੈਗੀਆਂ, ਕਿਵੇਂ ਕਿਵੇਂ ਉਚਾਰਨ ਦੇ ਵਿੱਚ ਕਿਸ ਕਿਸਮ ਦਾ ਫਰਕ ਹੈਗਾ, ਉਸ ਨੂੰ ਅਸੀਂ ਜਾਣਨਾ ਚਾਹੁੰਦੇ ਹਾਂ। ਬਾਅਦ ਦੇ ਵਿੱਚ ਅਸੀਂ ਇਹ ਵੀ ਪੈਨਲ ਡਿਸਕਸ਼ਨ ਕਰਨਾ ਚਾਹੁੰਦੇ ਹੈਗੇ ਹਾਂ ਕਿ ਜਿਹੜੀਆਂ ਸਾਡੀਆਂ ਉਪ ਭਾਸ਼ਾਵਾਂ ਨੇ ਉਹਨਾਂ ਵਿੱਚ ਵੀ ਸਾਹਿਤ ਰਚਿਆ ਜਾਂਦਾ ਅਤੇ ਉਹ ਕਿਸ ਕਿਸਮ ਦਾ ਰਚਿਆ ਜਾਂਦਾ ਹੈਗਾ। ਮੈਨੂੰ ਇਹ ਵੀ ਲੱਗਦਾ ਕਿ ਅਸੀਂ ਇਸੇ ਕਰਕੇ ਇੱਕ ਸ਼ਾਮ ਨੂੰ ਉਪ ਭਾਸ਼ਾਵਾਂ ਦਾ ਕਵੀ ਦਰਬਾਰ ਕੀਤਾ, ਸ਼ਾਇਦ ਇਹ ਪਹਿਲਾ ਉਪ ਭਾਸ਼ਾਵਾਂ ਦਾ ਕਵੀ ਦਰਬਾਰ ਹੋਵੇਗਾ ਜਿਹਦੇ ਵਿੱਚ ਬੰਦੇ ਆਪਣੀ ਭਾਸ਼ਾ ਦੇ ਵਿੱਚ ਕਵਿਤਾ ਪੜ੍ਹਨਗੇ। ਇਸੇ ਤਰ੍ਹਾਂ ਅਸੀਂ ਉਪ ਸੱਭਿਆਚਾਰਾਂ ਦੇ ਬਾਰੇ ਗੱਲ ਕਰਨੀ ਚਾਹੁੰਦੇ ਹਾਂ। ਇਹਦੇ ਨਾਲ ਹੀ ਅਸੀਂ ਕਬੀਲਿਆਂ ਦੀ ਭਾਸ਼ਾ ਬਾਰੇ ਇੱਕ ਵੱਖਰਾ ਸੈਸ਼ਨ ਰੱਖਿਆ ਹੈਗਾ ਕਿ ਜਿਹਦੇ ਵਿੱਚ ਅੱਡ ਅੱਡ ਕਬੀਲਿਆਂ ਦੀ ਭਾਸ਼ਾ ਦੇ ਬਾਰੇ ਅਸੀਂ ਗੱਲਬਾਤ ਕਰਾਂਗੇ। ਸਭ ਤੋਂ ਜਿਹੜੀ ਮਹੱਤਵਪੂਰਨ ਗੱਲ ਹੈ ਕਿ ਜਿਹੜਾ ਮੀਡੀਆ ਉਹ ਪ੍ਰਮਾਣੀਕਰਨ ਕਰਦਾ, ਸਟੈਂਡਰਡਾਈਜੇਸ਼ਨ ਕਰਦਾ ਅਤੇ ਇੱਕੋ ਭਾਸ਼ਾ ਨੂੰ ਪ੍ਰਮਾਣ ਕਰਦਾ। ਇਸ ਕਰਕੇ ਅਸੀਂ ਇੱਕ ਮੀਡੀਆ 'ਤੇ ਸੈਸ਼ਨ ਰੱਖਿਆ ਕਿ ਜਿਹਦੇ ਵਿੱਚ ਅਸੀਂ ਇਹ ਜਾਣ ਸਕੀਏ ਕਿ ਮੀਡੀਆ ਦੂਸਰੀਆਂ ਭਾਸ਼ਾਵਾਂ ਨੂੰ ਉਪ ਭਾਸ਼ਾਵਾਂ ਨੂੰ ਕਿੰਨੀ ਕੁ ਥਾਂ ਦਿੰਦਾ ਜਾਂ ਉਹਨੂੰ ਕਿੰਨੀ ਕੁ ਥਾਂ ਦੇਣੀ ਚਾਹੀਦੀ ਹੈ। ਇੱਧਰਲੇ ਪੰਜਾਬ ਦੇ ਜਿਹੜੇ ਬੰਦੇ ਵੀ ਸਾਡੇ ਕੋਲ ਪੁੱਜ ਜਾਂਦੇ ਆ, ਇੱਧਰਲੇ ਪੰਜਾਬ ਦੇ ਜਿਹੜੇ ਲੋਕ ਵੀ ਸਾਡੇ ਕੋਲ ਪੁੱਜ ਜਾਂਦੇ ਆ, ਪਰ ਉੱਧਰਲੇ ਪੰਜਾਬ ਦੇ ਲੋਕ ਸਾਡੇ ਕੋਲ ਖਿੰਡੇ ਖੁੰਡੇ ਜਿਹੜੇ ਫੰਡ ਵੇਲੇ ਇੱਧਰ ਵੀ ਆਏ ਹੋਏ ਆ, ਉਹਨਾਂ ਦੀ ਵੀ ਇਸ ਵੇਲੇ ਕਿ ਆਪਣੀ ਭਾਸ਼ਾ ਭੁੱਲਦੇ ਜਾਂਦੇ ਜਾਂ ਪੁਰਾਣੇ ਬਜ਼ੁਰਗ ਹੋ ਗਏ। ਕੁਛ ਸਮਾਂ ਪਹਿਲਾਂ ਇੱਕ ਪ੍ਰੋਗਰਾਮ ਦੇ ਅਧੀਨ ਪਾਕਿਸਤਾਨ ਦੇ ਅਤੇ ਭਾਰਤ ਦੇ ਬੱਚੇ ਇਕੱਠੇ ਹੋਏ ਸੀਗੇ ਬਿਓਂਡ ਬਾਰਡਰ ਪ੍ਰੋਗਰਾਮ ਦੇ ਅਧੀਨ। ਉਸ ਅਧੀਨ ਮੇਰੀ ਇੱਕ ਬੇਟੀ ਦੀ ਸਹੇਲੀ ਬਣੀ ਅਰੂਬਾ, ਅਤੇ ਉਹਨੂੰ ਦੱਸਿਆ ਕਿ ਇਸ ਤਰ੍ਹਾਂ ਅਸੀਂ ਪ੍ਰੋਗਰਾਮ ਕਰ ਰਹੇ ਹਾਂ ਅਤੇ ਇਹ ਹੁਣ ਤੁਸਾਂ ਨਾ ਉਹ ਬੋਲ ਰਹੀ ਆ ਕਿ ਤੁਸੀਂ ਕਾਨਫਰੰਸ ਕਰਾ ਰਹੇ ਹਾਂ, ਕੀ ਹਾਲ ਆ ਤੁਸਾਂ ਨਾ। ਅਤੇ ਅਸੀਂ ਜਿਹੜੇ ਹੈਗੇ ਹਾਂ ਅਸੀਂ ਜਾਣਦੇ ਹਾਂ ਕਿ ਪੰਜਾਬੀ ਦੇ ਵਿੱਚ ਸਾਨੂੰ ਲੱਗਦਾ ਕਿ ਦਾ ਦੇ ਦੀ ਹੈਗੀ, ਪਰ ਪੰਜਾਬੀ ਦੇ ਵਿੱਚ ਕਾ ਕੇ ਕੀ ਵੀ ਹੈਗੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪੰਜਾਬੀ ਦੇ ਵਿੱਚ ਗਾ ਕੇ ਕੀ ਵੀ ਹੈਗੀ ਹੈ, ਪੰਜਾਬੀ ਵਿੱਚ ਨਾ ਨੇ ਨੀ ਵੀ ਹੈਗੀ ਹੈ, ਅਤੇ ਜਿਹੜੇ ਰਾਵਲਪਿੰਡੀ ਦੇ ਲੋਕ ਹੈਗੇ ਆ ਉਹ ਤੁਸਾਂ ਨਾ, ਤੁਸੀਂ ਕੀ ਕਰਦੇ ਆ, ਜਾਂ ਉਹਨਾਂ ਨੇ ਮੈਂ ਕਿਹਾ ਸਲਾਮ ਭੇਜੀ ਆ ਕਿ ਇੱਥੇ ਜੋ ਕੁਛ ਤੁਸੀਂ ਕਰ ਰਹੇ ਹਾਂ ਅਸੀਂ ਪਾਕਿਸਤਾਨ ਵਿੱਚ ਵੀ ਇਹੋ ਜਿਹਾ ਕੁਝ ਕਰਨਾ ਚਾਹੁੰਦੇ ਹਾਂ। ਮੈਨੂੰ ਲੱਗਦਾ ਕਿ ਇਹ ਉਪ ਭਾਸ਼ਾ ਦੀ ਵੰਨ ਸਵੰਨਤਾ ਸਿਰਫ ਇਹ ਨਹੀਂ ਕੋਈ ਬੀਤੇ ਦਾ ਰੁਦਨ ਨਹੀਂ ਗਾ ਕਿ ਸਿਰਫ ਅਸੀਂ ਬੀਤੇ ਦੀਆਂ ਕੋਈ ਬਾਤਾਂ ਕਰਨੀਆਂ ਚਾਹੁੰਦੇ ਹਾਂ। ਅਸੀਂ ਇਹ ਚਾਹੁੰਦੇ ਹੈਗੇ ਹਾਂ ਕਿ ਉਹ ਲੋਕ ਜਿਹੜੇ ਉਹ ਭਾਸ਼ਾ ਬੋਲਦੇ ਆ ਕਮ ਸੇ ਕਮ ਭਾਸ਼ਾ ਦੇ ਆਧਾਰ 'ਤੇ ਉਹਨਾਂ ਨਾਲ ਊਚ ਨੀਚ ਦੀ ਦਰਜਾਬੰਦੀ ਬੰਦ ਹੋਵੇ, ਉਹਨਾਂ ਦੀ ਭਾਸ਼ਾ ਨੂੰ ਵੀ ਪਛਾਣਿਆ ਜਾਵੇ, ਉਹਨੂੰ ਪਰਵਾਨਿਆ ਜਾਵੇ ਅਤੇ ਉਸ ਨੂੰ ਮਾਨਤਾ ਦਿੱਤੀ ਜਾਵੇ।
ਇਸ ਦੇ ਨਾਲ ਹੀ ਅਸੀਂ ਇਹ ਵੀ ਚਾਹੁੰਦੇ ਹਾਂ ਕਿ ਉਹਨਾਂ ਭਾਸ਼ਾਵਾਂ ਵਿੱਚ ਜਿਹੜੀ ਲੋਕਧਾਰਾ ਅਤੇ ਸੱਭਿਆਚਾਰ ਗਿਆਨ ਇਕੱਠਾ ਹੋਇਆ ਹੋਇਆ ਉਹਨੂੰ ਅਸੀਂ ਡਿਜੀਟਲ ਪੱਧਰ 'ਤੇ ਉਹਨੂੰ ਅਸੀਂ ਇਕੱਤਰ ਕਰ ਸਕੀਏ ਅਤੇ ਨਵੀਂ ਪੀੜ੍ਹੀ ਨੂੰ ਸੌਂਪ ਸਕੀਏ। ਭਾਸ਼ਾਵਾਂ ਦੇ ਵਿੱਚ ਇਸੇ ਤਰ੍ਹਾਂ ਹੀ ਵਿਕਾਸ ਹੁੰਦਾ ਹੈਗਾ। ਇੰਨੀਆਂ ਗੱਲਾਂ ਮੈਂ ਇਹਦੀ ਕਾਨਫਰੰਸ ਦੀ ਰੂਪ ਰੇਖਾ ਦੱਸਣ ਤੋਂ ਦੱਸਦਿਆਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ ਸੀਗਾ। ਹੁਣ ਮੈਂ ਪੈਨਲ ਦੇ ਵਿੱਚੋਂ ਪਹਿਲਾਂ ਸਾਡੇ ਮਨਮੋਹਨ ਜੀ ਨੂੰ ਉਦਘਾਟਨੀ ਭਾਸ਼ਣ ਦੇ ਲਈ ਆਖਣਾ, ਇਸ ਕਰਕੇ ਕਿ ਮਨਮੋਹਨ ਜੀ ਮੈਂ ਕਿ ਭਾਵਾਂ ਬਹੁਤ ਵੱਡੀ ਪੱਧਰ ਦੇ IPS ਆਫਿਸਰ ਨੇ, ਪਰ ਉਹਨਾਂ ਦਾ ਪੰਜਾਬੀ ਅਕੈਡਮਿਕ ਸਾਹਿਬ ਨਾਲ ਬਹੁਤ ਵਾਸਤਾ ਹੈ। ਇੱਥੋਂ ਤੱਕ ਵਾਸਤਾ ਹੈ ਕਿ ਇਸ ਮਹੀਨੇ ਨਹੀਂ ਅਗਲੇ ਹਫ਼ਤੇ ਉਹਨਾਂ ਦੇ ਬੇਟੇ ਦਾ ਵਿਆਹ, ਪਰ ਉਹ ਫਿਰ ਵੀ ਇਸ ਅਕੈਡਮਿਕ ਪ੍ਰੋਗਰਾਮ ਦੇ ਵਿੱਚ ਆਏ ਆ। ਇਸੇ ਤਰ੍ਹਾਂ ਪਾਤਰ ਸਾਹਿਬ ਅੱਜ ਉਹਨਾਂ ਨੇ ਚੰਡੀਗੜ੍ਹ ਦੇ ਵਿੱਚ ਮਨਾਇਆ ਜਾ ਰਿਹਾ ਹੈਗਾ ਮਹਿੰਦਰ ਸਿੰਘ ਰੰਧਾਵਾ ਉਤਸਵ, ਉਸ ਸੰਬੰਧ ਦੇ ਵਿੱਚ ਪ੍ਰੋਗਰਾਮ ਰੱਖਿਆ, ਉੱਥੇ ਉਹਨਾਂ ਨੇ ਜਾਣਾ। ਵਾਰ ਵਾਰ ਕਹਿ ਰਹੇ ਕਿ 11 ਵਜੇ ਉਹ ਪ੍ਰੋਗਰਾਮ ਸ਼ੁਰੂ ਹੋਣਾ, ਫਿਰ ਵੀ ਉਹ ਸਾਡੇ ਕੋਲ ਆਏ ਆ। ਗਰੇਵਾਲ ਸਾਹਿਬ ਹਮੇਸ਼ਾ ਸਾਡੇ ਸੱਦੇ 'ਤੇ ਆਉਂਦੇ ਆ ਅਤੇ ਉਹ ਨਵੀਆਂ ਗੱਲਾਂ ਕਰਦੇ ਨੇ। ਸਾਰਿਆਂ ਦਾ ਬਹੁਤ ਸਵਾਗਤ। ਚੱਠਾ ਸਾਹਿਬ ਵਰਲਡ ਪੰਜਾਬੀ ਕਾਨਫਰੰਸ ਵੀ ਕਰਵਾਉਂਦੇ ਨੇ ਅਤੇ ਹੁਣ ਵੀ ਵਰਲਡ ਪੰਜਾਬੀ ਕਾਨਫਰੰਸ ਕੈਨੇਡਾ 'ਚ ਕਰਵਾ ਰਹੇ ਆ, ਪਰ ਉਹਦੀ ਤਿਆਰੀ ਦੇ ਲਈ ਪੰਜਾਬ ਆਏ ਹੋਏ ਨੇ। ਨੈਤਿਕਤਾ ਦੇ ਲਈ ਉਹਨਾਂ ਨੇ ਇੱਕ ਮਿਸ਼ਨ ਛੇੜਿਆ ਹੋਇਆ ਜਿਹਦੇ ਲਈ ਉਹ ਵਾਰ ਵਾਰ ਸਕੂਲਾਂ ਦੇ ਵਿੱਚ ਪਿੰਡਾਂ 'ਚ ਜਾਂਦੇ ਆ, ਗਰਾਊਂਡ ਪੱਧਰ 'ਤੇ ਜਾਂਦੇ ਆ। ਪਿਛਲੇ ਕੁਝ ਸਮੇਂ ਤੋਂ ਸਾਹਿਤਕਾਰਾਂ ਨਾਲ ਕੁਝ ਨਾਰਾਜ਼ ਨੇ, ਕਹਿੰਦੇ ਸਾਹਿਤਕਾਰਾਂ ਨਾਲੋਂ ਜਿਹੜੇ ਸਕੂਲ ਦੇ ਵਿੱਚ ਟੀਚਰ ਨੇ ਉਹ ਜ਼ਿਆਦਾ ਰਿਸਪੋਂਸ ਕਰਦੇ ਨੇ। ਸਾਰਿਆਂ ਦਾ ਬਹੁਤ ਬਹੁਤ ਸਵਾਗਤ। ਹੁਣ ਮੈਂ ਡਾਕਟਰ ਮਨਮੋਹਨ ਸਿੰਘ ਜੀ ਨੂੰ ਕਹਿੰਦਾ ਕਿ ਆਪਣੇ ਉਦਘਾਟਨੀ ਸ਼ਬਦਾਂ ਦੇ ਨਾਲ ਸਾਨੂੰ ਨਵਾਜਣ। ਡਾਕਟਰ ਮਨਮੋਹਨ